वाहिगुरु जी का खालसा, वाहिगुरु जी की फतेह। सतगुर सचे पातशाह श्री गुरु ग्रंथ साहिब जी महाराज, जिस दे विच गुरु नानक दे घर दा खजाना धन धन साहिब श्री गुरु गोबिंद सिंह महाराज जी ने आप ते पवित्र हस्त कमलां द्वारा, रहनुमाई द्वारा जो मोहर ला के प्रवान किया है, संसार विच वरताया है, संसार नू ए बख्श दिती है, जो भी इस संसार भवजल दे विचों पार होना चाहुंदा है वो इन्हां बचना दे मुताबक चल के उस सच दे विच गमन कर सकता है, जे सच दे नाल साडा बहुते जन्मां तों बहुते युगां तों संपर्क नहीं होया, उस दे दर्शन नहीं होए, उस दी प्रतीत नहीं आई, वो सच जो महाराज ने प्रकाश रूप हर रंग रूप तो न्यारा दस्या है, जिन्हां ने उस सच की आराधना की है सिर्फ ओही उस सच दे विच जाके समाए ने। सच सच्चा जिन्नी आराध्या से जाए रले सच नाले। जिस तरह एक समुंद दे विच, एक पानी दे सागर दे विच एक घड़ा रख दिता जावे, उस घड़े दे अंदर भी पानी है, बाहर भी पानी है, उस तरह फिर उन्हां गुरमुखां दी अवस्था हो जाती है जिन्हां दा मन जोत सरूपी उस अकाल पुरख सच्चे पातशाह दे प्रकाश विच समा जांदा है। घड़ा तां जरूर दिखदा है पर उहदे अंदर बाहर पानी है। इस तरह हर हर जन दोई एक है, बिब विचार किछ नाहे, जल ते उपजत रंग स्यो जल ही विखे समाहे। मन दा एक शकल रह जांदी है, बाकी उहदे अंदर भी सच उहदे बाहर भी सच। इस तरह दी अवस्था कुछ विरले गुरमुखां ने प्राप्त कीती है, नहीं तां उही सुखम उही मन सच विच समाउण दी बजाए अगे न किसे आकार दे विच समा जांदा। उहदे बाहर भी माया ते अंदर भी माया, उह फिर जन्मां जन्मांतरां दी सैर करदा जिस तरह आपां करदे आ रहे हां। आपां सच दे विच समाए नहीं क्योंकि सानू सच दा भेत नहीं रहा। हुण सानू गुरु दी शरण दे विच आण के पता लगा है कि अकाल पुरख जिन्हां दी प्राप्ति असीं करनी चाहुंदे हां उह तां प्रकाश रूप ने, साडे शरीर दे विच दसवें घर दे विच जो कि सब तों उच्चा स्थान है उत्थे साडे मस्तक ते आसन लगा के बैठे, उह सच दे नाल मिलाप सिर्फ ते सिर्फ सुरत रूप दे विच ध्यान रूप दे विच कीता जा सकदा है। पर साडा जिहड़ा ध्यान है सुरत है वह शरीर दे विच फसी हुई है, इस दुनियावी चमड़े अते रोमां दे विच फसी हुई है। सब तो पहला इस शरीर तो साडे ध्यान नू मन नू सुरत नू वख करना पएगा। जिस तरह आपां रोज़ दा रोज़ शाम नू सारी दिन दा काम करन तो बाद शरीर तो वक्ख हो जाने हैं, पूरी रात असी शरीर तो वक्ख हो के सुन दे विच रहने हैं, जिन्हों तुसी कहने हो नींद आ गई, वो असी शरीर तो वक्ख हुन्ने हैं 8-10 घंटे 12 घंटे। फिर जदों श्वासां दी गंढ
खुल जाती है, श्वासों की गिनती खत्म हो जाती, उदों सानू पक्के तौर पर शरीर तो वख कर दिता जाता। श्वासों की गंढ खोलण ते जिहड़ा असी शरीर तो वख होना है, उस तो पहला पहलो आपा शब्द द्वारा गुरु की मत द्वारा शरीर तो वख होना सीख लीए। शब्द मरै तिस सदा आनंद, सतगुर भेटे गुर गोबिंद, ना फिर मरे ना आवे ना जाए, पूरे गुर ते साज समाए। हुण शब्द नाल आपा वख होण लई शरीर तो मन नूं वख करके ਉਹ ਸੱਚ ਪ੍ਰਕਾਸ਼ ਦੇ ਵਿੱਚ ਲੈ ਕੇ ਜਾਣ ਲਈ, ਗੁਰੂ ਦੀ ਸ਼ਰਨ ਵਿੱਚ ਲੈ ਕੇ ਜਾਣ ਲਈ, ਸਤਿਗੁਰ ਦੀ ਸ਼ਰਨ ਵਿੱਚ ਲੈ ਕੇ ਜਾਣ ਲਈ ਇਹ ਯਤਨ ਕਰਦੇ ਹਾਂ ਵਾਰ ਵਾਰ। ਜੋ ਅਸੀਂ ਨਾਮ ਜਪਦੇ ਹਾਂ, ਵਾਰ ਵਾਰ ਨਾਮ ਜਪਣ ਦੇ ਨਾਲ ਸਭ ਤੋਂ ਪਹਿਲਾਂ ਤਾਂ ਫਾਇਦਾ ਹੈ ਕਿ ਸਾਡਾ ਇੱਕ ਇੱਕ ਸਵਾਸ ਜਿਹੜਾ ਆ ਰਿਹਾ ਇਹ ਜਮ੍ਹਾਂ ਹੁੰਦਾ। ਜੇ ਅਸੀਂ ਅਭਿਆਸ ਨਹੀਂ ਕਰਦੇ ਤਾਂ ਸਵਾਸ ਬਿਰਥਾ ਜਾਂਦਾ। ਜੇ ਅਸੀਂ ਅਭਿਆਸ ਕਰਾਂਗੇ, ਵਾਰ ਵਾਰ ਬੋਲਾਂਗੇ, ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ, ਵਾਹਿਗੁਰੂ ਵਾਹਿਗੁਰੂ, ਇਹ ਸਾਡਾ ਸਵਾਸ ਜਮ੍ਹਾਂ ਹੋਣ ਲੱਗ ਗਿਆ। ਦੂਜਾ ਫਿਰ ਜਦੋਂ ਗੁਰਮੰਤਰ ਦੀ ਆਵਾਜ਼ ਦੇ ਵਿੱਚ ਸਾਡੀ ਸੁਰਤ ਦਾ ਧਿਆਨ ਲੱਗਦਾ ਹੈ, ਸਾਡੀ ਸੁਰਤ ਸਾਡੇ ਮਨ ਦੀ ਇਕਾਗਰਤਾ ਧੁਨ ਦੇ ਵਿੱਚ ਗੁਰਮੰਤਰ ਦੀ ਆਵਾਜ਼ ਦੇ ਵਿੱਚ ਹੋ ਜਾਂਦੀ ਹੈ, ਸਰੀਰ ਸਾਡਾ ਸਾਰਾ ਸਹਿਜ ਹੋ ਜਾਂਦਾ ਹੈ, ਸਰੀਰ ਤੋਂ ਅਸੀਂ ਵੱਖ ਹੋ ਜਾਂਦੇ ਹਾਂ। ਸਰੀਰ ਤੋਂ ਵੱਖ ਹੋਣ ਦਾ ਮਤਲਬ ਹੈ ਧੁਨਮੇ ਧਿਆਨ, ਧਿਆਨਮੇ ਜਾਣਿਆ ਗੁਰਮੁਖ ਅਕਥ ਕਹਾਣੀ। ਸ਼ਬਦ ਦੀ ਧੁਨ ਵਿੱਚ ਧਿਆਨ ਧਰ ਕੇ, ਜਿਸ ਤਰ੍ਹਾਂ ਮੈਂ ਬਚਨ ਕਰ ਰਿਹਾ ਤੁਹਾਡਾ, ਮੇਰੀ ਆਵਾਜ਼ ਦੇ ਵਿੱਚ ਧਿਆਨ ਹੈ, ਤੁਸੀਂ ਆਪਦੇ ਸਰੀਰ ਨੂੰ ਭੁੱਲ ਕੇ ਬੈਠੇ ਹੋ। ਇਸੇ ਤਰ੍ਹਾਂ ਤੁਸੀਂ ਆਪਦੀ ਆਵਾਜ਼ ਦੇ ਵਿੱਚ ਧਿਆਨ ਧਰ ਕੇ ਆਵਾਜ਼ ਨੂੰ ਸੁਣਦਿਆਂ ਜਾਣਾ, ਸੁਣਦਿਆਂ ਜਾਣਾ ਸਾਡੀ ਸੁਰਤੀ, ਸਾਡਾ ਮਨ ਇਸ ਸਰੀਰ ਨੂੰ ਛੱਡਦਾ ਜਾਏਗਾ, ਸਾਡੀਆਂ ਲੱਤਾਂ ਬਾਹਾਂ, ਆ ਪਿੰਜਰ ਸਾਡਾ ਜਿਹੜਾ ਧੜਾ ਹੈ, ਇਹ ਸਭ ਸਹਿਜ ਹੁੰਦਾ ਜਾਏਗਾ ਜਦੋਂ ਅਸੀਂ ਪੂਰੀ ਇਕਾਗਰਤਾ ਦੇ ਨਾਲ ਵਾਹਿਗੁਰੂ ਵਾਹਿਗੁਰੂ। ਸਰੀਰ ਸਹਿਜ ਹੋ ਗਿਆ। ਜਦੋਂ ਸਰੀਰ ਸਹਿਜ ਹੁੰਦਾ ਹੈ ਉਸ ਵਕਤ ਸਾਡਾ ਧਿਆਨ ਕੰਮ ਕਰਨਾ ਸ਼ੁਰੂ ਕਰਦਾ ਹੈ, ਮਨ ਕੰਮ ਕਰਨਾ ਸ਼ੁਰੂ ਕਰਦਾ ਹੈ। ਮਨ ਦੀਆਂ ਦੋ ਡਿਊਟੀਆਂ ਨੇ, ਇੱਕ ਸਰੀਰ ਦੇ ਨਾਲ ਰਲ ਕੇ ਚੱਲਣਾ, ਦੂਜਾ ਸਰੀਰ ਤੋਂ ਵੱਖ ਹੋ ਕੇ ਚੱਲਣਾ। ਜਦੋਂ ਆਪਾਂ ਇਸ ਸੰਸਾਰ ਵਿੱਚ ਵਿਚਰਦੇ ਹਾਂ ਤਾਂ ਸਰੀਰ ਦੇ ਨਾਲ ਰਲ ਕੇ ਡਿਊਟੀ ਕਰਦੇ ਹਾਂ, ਜਦੋਂ ਸਰੀਰ ਤੋਂ ਸਹਿਜ ਹੋ ਗਿਆ ਫਿਰ ਆਪਾਂ ਸਰੀਰ ਤੋਂ ਵੱਖ ਹੋ ਕੇ ਡਿਊਟੀ ਕਰਦੇ ਹਾਂ। ਹੁਣ ਆਪਾਂ ਜਿਹੜਾ ਵਾਰ ਵਾਰ ਸ਼ਬਦ ਦਾ ਅਭਿਆਸ ਕਰਦੇ ਹਾਂ, ਕਰਦਿਆਂ ਕਰਦਿਆਂ ਇੱਕ ਸਾਡੇ ਵਿਚਾਰ ਖਤਮ ਹੁੰਦੇ ਆ, ਸਵਾਸਾਂ ਦਾ ਧਨ ਜਮ੍ਹਾਂ ਹੁੰਦਾ ਹੈ, ਆਵਾਜ਼ ਨੂੰ ਸੁਣਦਿਆਂ ਸੁਣਦਿਆਂ ਅਸੀਂ ਆਪਦੇ ਸਰੀਰ ਨੂੰ ਭੁੱਲਣਾ ਸ਼ੁਰੂ ਹੋ ਜਾਂਦੇ ਹਾਂ। ਅਤੇ ਭੁੱਲ ਕੇ ਕਿੱਥੇ ਜਾਂਦੇ ਹਾਂ, ਜੋ ਅੱਖਾਂ ਬੰਦ ਨੇ ਸਾਹਮਣੇ ਸਾਰਾ ਬਲੈਂਕ ਹੈ, ਹਨੇਰਾ ਹੈ, ਖਾਲੀ ਖਲਾ ਹੈ, ਐਮਟੀਨੈਸ ਹੈ, ਸੁੰਨ ਹੈ, ਵੱਖਰੇ ਵੱਖਰੇ ਨਾਮ ਨੇ, ਆ ਅੱਖਾਂ ਦੇ ਮੂਹਰੇ ਜੋ ਸਪੇਸ ਹੈ ਇਹਦੇ ਵਿੱਚ ਚਲੇ ਜਾਂਦੇ ਹਾਂ। ਇਹ ਸਪੇਸ ਕਿੰਨਾ ਕੁ ਵੱਡਾ ਹੈ, ਇਸ ਸਪੇਸ ਦੇ ਵਿੱਚ ਇੱਕ ਅਸੀਂ ਛੋਟੇ ਜਿਹੇ ਬਿੰਦੂ ਦੀ ਤਰ੍ਹਾਂ, ਛੋਟੇ ਜਿਹੇ ਤੱਤ ਦੀ ਨਿਆਈ ਜਾ ਕੇ ਸਮਾ ਜਾਂਦੇ ਹਾਂ, ਇੰਨਾ ਵੱਡਾ ਹੈ। ਦੂਜੇ ਭਾਗਾਂ ਵਿੱਚ ਕਹੀਏ ਤਾਂ ਆਹ ਜਿਹੜਾ ਖਾਲੀ ਖਲਾ ਹੈ, ਆ ਸਪੇਸ ਹੈ, ਇਸ ਨੂੰ ਜਪਜੀ ਸਾਹਿਬ ਦੇ ਵਿੱਚ ਸੱਚਖੰਡ ਕਿਹਾ ਹੈ, ਇਸ ਖਾਲੀ ਖਲਾ ਨੂੰ ਇਹਦੀ ਨਿਸ਼ਾਨੀ ਦੱਸੀ ਹੈ ਸੱਚਖੰਡ ਦੀ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ, ਅਤੇ ਕਿਸ ਤਰ੍ਹਾਂ ਦੀ ਵਿਵਸਥਾ ਹੈ, ਤਿੱਥੈ ਖੰਡ ਮੰਡਲ ਵਰਪੰਡ, ਜੇ ਕੋ ਕਥਾ ਤੇ ਅੰਤ ਨੈਣ, ਤਿੱਥੈ ਲੋਏ ਲੋਏ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵਕਾਰ, ਵੇਖਿਆ ਵਿਖ ਸਹਿਕਾਰ ਵਿਚਾਰ। ਇਹ ਸੱਚਖੰਡ ਦੇ ਵਿੱਚ ਖੰਡ ਮੰਡਲ ਵਰਪੰਡ ਨੇ, ਜਿੱਥਾ ਸੱਚਖੰਡ ਆ ਉੱਥੇ ਖੰਡ ਮੰਡਲ ਵਰਪੰਡ ਆ, ਲੋ ਲੋ ਆਕਾਰ ਆ, ਭਾਵ ਇਸ ਖਾਲੀ ਆਪਾਂ ਧਰਤੀ ਦੇ ਉੱਪਰ ਬੈਠੇ ਹਾਂ, ਧਰਤੀ ਟਰੈਵਲ ਕਰ ਰਹੀ ਹੈ ਸਪੇਸ 'ਚ, ਅਨੇਕਾਂ ਖੰਡ ਮੰਡਲ ਵਰਪੰਡ ਸਪੇਸ ਦੇ ਵਿੱਚ ਟਰੈਵਲ ਕਰ ਰਹੇ ਹੈ, ਉਹੀ ਸੱਚਖੰਡ ਹੈ। ਜਿੱਥੇ ਅਖੰਡ ਮੰਡਲ ਵਰਪੰਡ, ਜੇ ਕੋਈ ਕਥਾ ਤਾਂ ਅੰਤ ਨੈ ਅੰਤ, ਉਹ ਸੱਚਖੰਡ, ਉੱਥੇ ਨਿਰੰਕਾਰ ਵਸਦਾ। ਸਾਡਾ ਮਨ ਵੀ ਸਰੀਰ ਤੋਂ ਜਦੋਂ ਵੱਖ ਹੁੰਦਾ ਹੈ ਤੇ ਇਸ ਸਪੇਸ ਵਿੱਚ ਆ ਜਾਂਦਾ। ਪਰ ਸਵਾਸਾਂ ਦਾ ਧਨ ਪਿਆ ਹੁੰਦਾ, ਇਸ ਕਰਕੇ ਸੁਬਾ ਅਸੀਂ ਫਿਰ ਜਦੋਂ ਸਵੇਰੇ ਰਾਤ ਸਾਰੀ ਰਾਤ ਇਸ ਖਾਲੀ ਵਿੱਚ ਰਹੇ,
ਸਰੀਰ ਰੋਗਿਆ ਮਨ ਆਪਦੇ ਅੱਖਾਂ ਨਾਲ ਰਾਤ ਨੂੰ ਸੁਪਨਾ ਦੇਖਦਾ ਹੈ, ਸੀਨ ਦੇਖਦਾ ਹੈ, ਭਿਆਨਕ ਸੀਨ ਦੇਖਦਾ ਹੈ, ਕਦੇ ਡਰਾਵਣੇ ਨੇ, ਕਦੇ ਰਿਜਕ ਦਾ ਖਿਆਲ ਆ ਗਿਆ, ਕਦੇ ਮੋਹ ਦੇ ਵਿੱਚ ਪੈ ਜਾਂਦਾ, ਕਦੇ ਕਾਮ ਵਿੱਚ ਪੈ ਜਾਂਦਾ, ਕਦੇ ਲੜਾਈ ਝਗੜਾ ਕਰਦਾ ਹੈ, ਇਸ ਤਰ੍ਹਾਂ ਸੀਨ ਦੇਖਦਾ, ਭਵ ਜਲ 'ਚ ਡਿੱਗ ਜਾਂਦਾ। ਪਰ ਜੋ ਅਸੂਲ ਸੀਗਾ ਕੁਦਰਤ ਦਾ, ਉਹ ਸਰੀਰ ਤੋਂ ਵੱਖ ਹੋਣਾ ਸੀ, ਭਵ ਜਲ 'ਚ ਸੁਪਨੇ 'ਚ ਨਹੀਂ ਸੀ ਜਾਣਾ। ਜਿਸ ਪ੍ਰਕਾਸ਼ ਨੇ ਆਪਾਂ ਨੂੰ ਬਣਾਇਆ, ਸਰੀਰ 'ਚੋਂ ਵੱਖ ਹੋ ਕੇ ਆਪਦੇ ਦਸਵੇਂ ਘਰ ਦੇ ਵਿੱਚ ਜਾਣਾ ਸੀ ਅਸੀਂ ਰੋਜ਼ ਦਾ ਰੋਜ਼। ਮਨ ਸਰੀਰ ਤੋਂ ਵੱਖ ਹੋਇਆ ਅਤੇ ਪ੍ਰਕਾਸ਼ 'ਚ ਜਾਵੇ, ਇਹ ਅਸੂਲ ਸੀ ਕੁਦਰਤੀ ਤੌਰ 'ਤੇ ਜੋ ਮਾਲਕ ਨੇ ਸਾਨੂੰ ਦਿੱਤਾ। ਪਰ ਉਹ ਤਾਂ ਜਾਏਗਾ ਜਦੋਂ ਗੁਰਮੰਤਰ ਦਾ ਧਿਆਨ ਧਰ ਕੇ, ਉਸ ਤੋਂ ਬਾਅਦ ਜੇ ਨਾਦ ਸ਼ਬਦ ਚੱਲਦਾ ਹੋਏਗਾ, ਜਦੋਂ ਰਾਤ ਨੂੰ ਸਰੀਰ ਤੋਂ ਵੱਖ ਹੋਣ ਲੱਗਾ, ਸ਼ਬਦ ਦੇ ਵਿੱਚ ਅਤੇ ਨਾਦ ਵਿੱਚ ਧਿਆਨ ਧਰੇਗਾ, ਅਤੇ ਫਿਰ ਤਾਂ ਪ੍ਰਕਾਸ਼ 'ਚ ਜਾਏਗਾ। ਮਨ ਸਾਡਾ ਧਿਆਨ, ਸੁਰਤੀ, ਚਿੱਤ, ਇਕਾਗਰਤਾ, ਕਿਉਂਕਿ ਇੱਕ ਸ਼ਬਦ ਹੀ ਹੈ, ਤਿੱਥੇ ਪਵਨ ਨਾ ਪਾਵਕੋ ਨਾ ਜਲ ਨਾ ਆਕਾਰ, ਤਿੱਥੇ ਸੱਚਾ ਸੱਚ ਨਾ ਏ ਭਵ ਜਲ ਤਾਰਨ ਹਾਰ। ਜਦੋਂ ਸਿਵਨ ਕਰਦਿਆਂ ਸੁਣ ਆ ਗਿਆ, ਸਾਡੀ ਆਵਾਜ਼ ਖਤਮ ਹੋ ਗਈ, ਉੱਥੇ ਕੋਈ ਜਲ ਨਹੀਂ, ਆਕਾਰ ਨਹੀਂ, ਕੋਈ ਸਾਡੀ ਆਵਾਜ਼ ਕੰਮ ਨਹੀਂ ਕਰਦੀ, ਸਾਡੀ ਦ੍ਰਿਸ਼ਟੀ ਕੰਮ ਨਹੀਂ ਕਰਦੀ, ਉੱਥੇ ਇੱਕੋ ਹੀ ਹੈ, ਤਿੱਥੇ ਸੱਚਾ ਸੱਚ ਨਾ ਏ ਭਵ ਜਲ ਤਾਰਨ ਹਾਰ, ਨਹੀਂ ਤਾਂ ਉੱਥੇ ਡਿੱਗ ਜਾਂਗੇ ਆਪਾਂ। ਉਹ ਨਾਮ ਦੀ ਧੁਨ ਦੇ ਵਿੱਚ ਆਪਾਂ ਧਿਆਨ ਜੋੜਾਂਗੇ। ਇਸ ਕਰਕੇ ਸਾਨੂੰ ਰੋਜ਼ ਰਾਤ ਨੂੰ ਅਲਪ ਮੌਤ ਦਿੱਤੀ ਜਾਂਦੀ ਹੈ ਵੀ ਤੁਸੀਂ ਚਾਰ ਯੁੱਗ ਹੋ ਗਏ, ਜਦੋਂ ਵੀ ਤੁਹਾਡੇ ਸਵਾਸਾਂ ਦੀ ਗਿਣਤੀ ਖਤਮ ਹੁੰਦੀ ਹੈ, ਗੰਢ ਖੁੱਲ੍ਹਦੀ ਹੈ, ਤੁਸੀਂ ਭਵ ਜਲ 'ਚ ਡਿੱਗ ਜਾਂਦੇ, ਪਾਰ ਨਹੀਂ ਕਰਦੇ ਸਰੀਰ। ਇਸ ਕਰਕੇ ਰੋਜ਼ ਦਾ ਰੋਜ਼ ਸਾਨੂੰ ਰਾਤ ਨੂੰ ਪਾਰ ਕਰਨਾ ਸਿਖਾਇਆ ਜਾਂਦਾ ਹੈ। ਰਾਤ ਨੂੰ ਜਦੋਂ ਸਾਨੂੰ ਮੌਤ ਦਿੰਦੇ ਨੇ, ਅਲਪ ਮੌਤ, ਨੀਂਦ, ਉਸ ਵਕਤ ਜਿਹੜੇ ਗੁਰਮੁਖਾਂ ਦੇ ਅੰਦਰ ਤਾਂ ਸ਼ਬਦ ਚੱਲਦਾ, ਸ਼ਬਦ ਦੀ ਧਿਆਨ ਦੇ ਵਿੱਚ ਆਪਦਾ ਸਰੀਰ ਛੱਡ ਦਿੰਦੇ ਨੇ, ਉਹ ਆਪਦੇ ਘਰ ਚਲੇ ਜਾਂਦੇ। ਜਿਨ੍ਹਾਂ ਅੰਦਰ ਸ਼ਬਦ ਨਹੀਂ ਚੱਲਦਾ, ਨਾਮ ਨਹੀਂ ਚੱਲਦਾ, ਉਹ ਅਚਨਚੇਤ, ਉਹਨਾਂ ਨੂੰ ਕੋਈ। ਅਸੀਂ ਸਰੀਰ ਦੇ ਵਿੱਚੋਂ ਬਾਹਰ ਨਿਕਲੇ, ਸਰੀਰ ਦੇ ਵਿੱਚ ਦੁਬਾਰਾ ਪ੍ਰਵੇਸ਼ ਹੋਏ, ਫਿਰ ਬਾਹਰ ਨਿਕਲੇ। ਇਸ ਕਰਕੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਆ, ਜੇ ਤੁਹਾਨੂੰ ਭੇਤ ਨਹੀਂ ਹੈ ਤਾਂ ਤੁਸੀਂ ਸਿੱਖੋ ਵੀ ਸਰੀਰ ਦੇ ਵਿੱਚੋਂ ਕਿਵੇਂ ਬਾਹਰ ਜਾਣਾ, ਕਿਵੇਂ ਸਰੀਰ ਦੇ ਵਿੱਚ ਆਉਣਾ, ਕਿਉਂਕਿ ਮਨ ਵੱਖਰਾ ਆ, ਰੋਜ਼ ਦਾ ਰੋਜ਼ ਸਰੀਰ ਤੋਂ ਵੱਖ ਹੁੰਦਾ। ਤੁਸੀਂ ਸਰੀਰ ਛੱਡ ਕੇ ਰੋਜ਼ ਦਾ ਰੋਜ਼ ਬਾਹਰ ਜਾਂਦੇ ਆ, ਫਿਰ ਤੁਸੀਂ ਅੰਦਰ ਆਓ, ਤੁਸੀਂ ਸਿੱਖ ਲਓ। ਹੁਣ ਸਿੱਖਣ ਦੇ ਲਈ ਸਾਨੂੰ ਗੁਰੂ ਦੇ ਕੋਲੋਂ ਜੁਗਤ ਲੈਣੀ ਪੈਂਦੀ, ਯੋਗ ਜੁਗਤ ਸੁਣ ਆਇਓ ਗੁਰੂ। ਗੁਰੂ ਸਾਨੂੰ ਜੁਗਤੀ ਦੱਸਦੇ ਆ ਕਿ ਤੁਸੀਂ ਸ਼ਬਦ ਦੁਆਰਾ ਮਰ ਸਕਦੇ ਹੋ, ਅਤੇ ਜਿਹੜੇ ਸ਼ਬਦ ਦੁਆਰਾ ਮਰ ਜਾਂਦੇ ਨੇ ਉਹਨੂੰ ਦੁਬਾਰਾ ਦੁਬਾਰਾ ਜਨਮ ਮਰਨ ਵਿੱਚ ਆਉਣਾ ਨਹੀਂ ਪੈਂਦਾ। ਸ਼ਬਦ ਮਰੈ ਤਿਸ ਸਦਾ ਆਨੰਦ, ਸਤਿਗੁਰ ਭੇਟੇ ਗੁਰ ਗੋਬਿੰਦ, ਨਾ ਫਿਰ ਮਰੇ ਨਾ ਆਵੇ ਨਾ ਜਾਏ, ਪੂਰੇ ਗੁਰ ਤੇ ਸਾਜ। ਸ਼ਬਦ ਨਾਲ ਮਰਨਾ ਇਸ ਨੂੰ ਕਹਿੰਦੇ ਨੇ ਵੀ ਗੁਰਮੰਤਰ ਵਿੱਚ ਧਿਆਨ ਹੈ, ਧਿਆਨ ਧਰਦਿਆਂ ਸਿਮਰਨ ਕਰਦਿਆਂ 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 ਸਾਨੂੰ ਕੋਈ ਪਤਾ ਨਹੀਂ ਲੱਗਾ ਅਸੀਂ ਕਦੋਂ ਸਰੀਰ ਤੋਂ ਵੱਖ ਹੋ ਗਏ, ਸ਼ਬਦ ਦੁਆਰਾ ਮਰ ਗਏ। ਪਰ ਸਿਮਰਨ ਕਰਦਿਆਂ ਜਦੋਂ ਸਰੀਰ ਤੋਂ ਵੱਖ ਹੋਏ ਤਾਂ ਬਹੁਤੀ ਵਾਰ ਸਾਡਾ ਜਿਹੜਾ ਮਨ ਹੈ ਉਹ ਭਵ ਜਲ 'ਚ ਡਿੱਗ ਜਾਂਦਾ। ਕਹਿੰਦੇ ਗੁਰਮੰਤਰ ਦੁਆਰਾ ਮਰੇ ਤਾਂ ਸਹੀ, ਸਰੀਰ ਤੋਂ ਵੱਖ ਤਾਂ ਹੋਏ ਪਰ ਅੱਗੇ ਪਾਰ ਨਹੀਂ ਗਏ। ਉਹ ਆਂਹਦੇ ਇਹ ਗੁਰਮੰਤਰ ਹੈ, ਪਾਉਣ ਦਾ ਸ਼ਬਦ ਹੈ, ਜੇ ਤੁਸੀਂ ਸਰੀਰ ਤੋਂ ਪਾਰ ਹੋ ਕੇ ਅੱਗੇ ਸੱਚ ਦੇ ਘਰ ਵਿੱਚ ਜਾਣਾ ਚਾਹੁੰਦੇ ਹੋ ਫਿਰ ਤੁਹਾਨੂੰ ਮੂਲ ਸ਼ਬਦ ਅਨਾਦ ਸ਼ਬਦ ਦੇ ਵਿੱਚ ਧਿਆਨ ਧਰ ਕੇ ਪਾਰ ਹੋਣਾ ਪਏ। ਉਹ ਅਨਾਦ ਸ਼ਬਦ ਕੀ ਹੈ? ਮਹਾਰਾਜ ਕਹਿੰਦੇ ਨੇ ਭੁਗਤ ਗਿਆਨ ਦਇਆ ਭੰਡਾਰਨ ਘੱਟ ਘੱਟ ਵਾਜੈ ਨਾਦ। ਉਹ ਸਾਰੇ ਘੱਟ ਘੱਟ ਦੇ ਵਿੱਚ ਨਾਦ ਵੱਜ ਰਿਹਾ। ਮਨ ਮੰਦਰ ਤਨ ਵੇਸ ਕਲੰਦਰ, ਘੱਟ ਹੀ ਤੀਰਥ ਨਾਵਾਂ, ਏਕ ਸ਼ਬਦ ਮੇਰੇ ਪ੍ਰਾਣ ਵਸਦਾ ਬਹੁੜ ਜਨਮ ਨਾਵਾਂ। ਉਹ ਘੱਟ ਘੱਟ ਵਿੱਚ ਇੱਕ ਸ਼ਬਦ ਚੱਲਦਾ ਪਿਆ, ਘੱਟ ਘੱਟ ਕਿੰਗਰੀ ਵੱਜੈ। ਉਸ ਕਿੰਗਰੀ ਸ਼ਬਦ ਦੇ ਵਿੱਚ, ਅਨਹਦ ਸ਼ਬਦ ਦੇ ਵਿੱਚ ਧਿਆਨ ਜੋੜਨਾ, ਉਹ ਸਾਡੇ ਅੰਦਰ ਵੀ ਚੱਲਦਾ ਪਰ ਸਾਨੂੰ ਸੁਣਦਾ ਨਹੀਂ। ਕਿਉਂ ਨਹੀਂ ਸੁਣਦਾ? ਗੁਰੂ ਸਾਹਿਬ ਕਹਿੰਦੇ ਮਨਮੁਖ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋੜ ਕਚੋੜਾ। ਸ਼ਬਦ ਤਾਂ ਨਹੀਂ ਸੁਣਦਾ ਵੀ ਅੰਨੇ ਬੋਲੇ ਆ, ਬੋਲੇ ਕਿਵੇਂ ਆ? ਕਿਉਂਕਿ ਅੰਦਰ ਫੁਰਨੇ ਇੰਨੇ ਚੱਲਦੇ ਨੇ,
सारी दिहाड़ी का मन विचारा विच रहिंदा फुरने च रहिंदा की सुनेगा अंदर घट दे विच शब्द चल रहा है छे कर छे गुर छे उपदेश गुर गुर एको वेस ने इस ग्रह में कोई जागत रहै साबत वस्त वो अपनी लै पर यह शरीर विच रह के शरीर विच हाजर नहीं जदों मन शरीर दे विच आया पांच दूत इन विचार सानू देंदे आ आसा मनसा दे काम करो लोम अहंकार दे धन वपार दे गृहस्थ दे विचार दे उड़ जांदा बाहर शरीर दे विच बैठदा नहीं बिखिया दे फल विच चलिया जांदा इस करके अंदरों शब्द नहीं सुणदा ते सच दी जोत भी सामने प्रगट आ महाराज की कहते हैं पेखत सुनत सदा है फिर कह दिता सो तुम ही मैं बसै निरंतर नानक दर्पण न्याई जा कह दिता साहेब मेरा सदा सदा दिसै शब्द कमाए आपां नूं विचारां दे विच जाल ऐसा पै गया है विचारां दी खेल ऐसी चल पई आ भी आपां नूं भेत नहीं है आपां नूं शरीर तो वखरा नहीं होना आउंदा हुण शरीर तो वखरा होण दे लई क्योंकि आपां सारे मनुख नहीं आ मर्द जां इस्त्री नहीं आपां सारे ज्योत सरूपी मन आपां पलैनेट अर्थ नूं विजिट कीता होया सारिआं ने आपां इस धरती नूं विजिट कीता होया ते कर रहे हां लगातार वार वार विजिट कर रहे हां इस धरती नूं वखरे वखरे आकार विच विजिट कर रहे हां आपां इस धरती ते थोड़ा समा जदों मिलिया श्वासां दा धन खत्म होया फिर अगे जोत उहा जुगत साए सहकाया फिर पलटिया फिर अगले आकार विच फिर अगले आकार विच ते महाराज दी बाणी तो पुछिए कि किन्नी कु वार हो गया ते महाराज सच्चे पातशाह जी कहिंदे ए मन केतड़िया जुग भरमिया बड़े जुग हो गया जी कहिंदे भरमदिया भरमदिया लख चौरासी जोन उपाई मानस को प्रभ दी वडियाई इस पौड़ी ते जो नर चुके आए जाए दुख पाईंदा ये 84 लख जून प्रगट करके ये वार वार मन आउंदा फिर वार वार क्यों आउंदा क्योंकि सिर्फ एक मन एक चित हो के माया नाल फुरना लै रहा सिर्फ एक मन एक चित हो गए जदों असी जून विच आउंदे आ उत्थे खाण पीण नूं भी मिलदा माता पिता भी हुंदे ने संजोगी भी हुंदे ने उह जदों आउंदे आ उहनां विच ध्यान वंडिया जांदा सारी जून असी उवें लंघा दिंदे आ फिर उह ध्यान उत्थे ही रह गया फिर अगे उसे तरह फिर अगे उस तरह हुण गुरु गोबिंद सिंह महाराज सच्चे पातशाह जी ने कृपा कीती है साडे ध्यान नूं बदलिया हुण कहिंदे तुसीं आपदे ध्यान दे करके इत्थे वार वार आ रहे हो तुहानूं एक अवस्था दसने आ जे ध्यान उत्थे प्रपख कर लो तां तुसीं ध्यान बदल लो तां इत्थे नहीं आओगे साडा अग्गा साडे सामने ही है आकार भी तुहानू सारे नू देखदा ना बाहर देखो सारे पासे आकार है इहदे विच इत्थे निराकार भी समाया होया है इस खाली विच वो आपां नू देखदा नहीं क्यों आपां दुनियावी नेत्रां दा इस्तेमाल करदे हां जिहनू चंद सूरज कहा गुरबाणी च जे आपां मन दे नेत्रां नू इक करके चंद ते सूरज दी जोत नू इक करके इस्तेमाल करिए ते इत्थे ब्रह्म भी दिखदा तुसी जिधर देखोगे आकार तो दिखेगा ही पर इहदे विच जिहड़ी साफ एक बिल्कुल पानी की न्याई मालक की जोत है वह भी दर्शन होणगे हुण नहीं हो रहा हुण तां पक्खा खोलदे आ सीधा ध्यान आकार के उपर चला जाता पर जे गुरु तो तरीका लैके शब्द की कमाई कर लिए तरीका सीख जाइए कमाई कर करके बार फिर अखा असी खोलांगे आकार तो दिखेगा पर जो साडे अते आकार दे विच फैसला है फासला है ये डिस्टेंस है ये विच जोत भी है साफ पानी दी न्याई शीशे दी न्याई गुरु गोबिंद सिंह जी महाराज कहिंदे ने जिमी जमान के विखे समस्त एक जोत है ना घाट है ना बाढ़ है ना घाट बाढ़ होता जिमी धरती है जमान असमान है इन्हां दे कहिंदे सेंटर विच एक जोत है ना घटदी ना वधदी है बिल्कुल एक थिरा हुण आपां जदों सिमरन करदे आं सिमरन करके ਆਪਾਂ ਫਿਰ ਵਿਚਾਰਾਂ ਤੋਂ ਰਹਿਤ ਅਵਸਥਾ ਵਿੱਚ ਹੋ ਗਏ ਉੱਥੇ ਆਪਾਂ ਫਿਰ ਧਿਆਨ ਰੂਪ ਹੋ ਕੇ ਆਸਣ ਲਾਉਣਾ
ध्यान रूप होए आसन लावै, सच नाम ताड़ी चित लावै। ध्यान दे विच की जदों साडे सिमरन करद्या करद्या विचार रुक गए, नेत्र बंद, अगे कुछ भी नहीं दिखता, उत्थे असी बिल्कुल खाली होके सुन दे विच ध्यान करके बह जाणा, एम्प्टीनेस विच, खाली कला विच। उत्थे जदों विचार सानू पंज इत्थों विचार दे के पिछे खिंचणगे, भी तां दर ते बह गया, पंजां दूतां ने सानू फसाया होया, विचारां ने माया दे जाल ने फसाया होया। पंज जदों सानू विचार दे के खिंचणगे, इत्थे विचार आएगा, तुसीं थोड़ा जिहा फिर सिमरन कर लैणा, पंजां नूं कुटणा है, फिर हौली हौली एकाग्रता दिओगे तुहानूं अंदरले पासों, इन्हां कन्नां दे अंदरले पासों अनहद आवाज़ सुनाई देण शुरू हो जूगी। साडे शरीर दे विच ही अनहद आवाज़ चल रही है, वह सुनाई देण लग पएगी। उत्थों पता लग जाएगा भी वाकई साडे शरीर विच एक शब्द मेरे प्राण बस्त है, बहुत जन्म ना आवां, वह शब्द चल रहा साडे अंदर। जिस तरह बिंडे की आवाज़ आ रही ना, इस तरह साढ़े अंदरों भी बिंडे की आवाज़, घुंगरुआ की आवाज़, फिर साड़ी जिग्यासा वध जांदी है भी हाँ आवाज़ तो आ रही है। फिर असी जदों पूर्ण एकाग्रता दे नाल, पूर्ण एकाग्रता दे नाल अंदरों असी सुणांगे, तां फिर की कहिंदे, नाम जिनके मन वसिया वाजे शब्द कनेरे, कनेरियां आवाज़ां चलदियां फिर साढ़े अंदर। तेरा जन निरत करै गुण गावै, रवाब पखावज ताल घुंगरू अनहद शब्द बजावै। अंदर कनेरियां आवाज़ां चलदियां, उत्थे फिर सानू पता लगदा भी इस शरीर दे विच कोई ऐसा होर भी एक अस्थान है, घर है, जिथे लगातार अनहद साज चल रहे ने। उसे नू महाराज ने कहा, दसम द्वारा अगम अपारा परम पुरख की घाटी, वह दसम घर उत्थे अनहद शब्द वजह दिन राती गुरमति शब्द सुनावने, दिन रात उत्थे अनहद शब्द चल रहा, साढ़े अंदर चल रहा। पर असी इस शरीर दे विच रह के शरीर तो नावाकफ सी गए, असी सिर्फ कर्म करते रहे, विचार लेंदे रहे, सानूं तां पता ही नहीं सी अज तक, यह भी खेड हुंदी है। जे भगती की बाहरी तौर पर की, ज्ञान लै लिया, बाणी पढ़ ली, माला फेर ली, जिन्ना क मन टिकया उहदे विच दुनियावी जड़ियां वस्तियां उन्हां दी डिमांड कर ली, सानू आ भी चाहिए, आ भी चाहिए, बस इत्थों तक भगती। जे असी भगती करते हाँ, तीर्थां ते जांदे हाँ, तां भी साडी दुनियावी जरूरत पूरी हो जाए, सिर्फ इत्थों तक। हुण गुरु साहब ने सानू सच्चे पातशाह जी ने दस्या भी तुसीं जिहड़ा है मरना सिखो, सच नाम की पहचान करनी सिखो, शब्द द्वारा मरो, शब्द द्वारा सिमरन करके शरीर छड़ के उस स्थान पर चले जाओ जिथे फिर श्वासा खत्म होने तो बाद, गंढ खोलन तो बाद लैके जाया जाता। पहलों वो प्रैक्टिकल करो, गुरु तुहानू करा सकता, वो प्रैक्टिकल गुरबाणी गुरु करवा सकते हैं। वो आपां नूं फिर गुरमंत्र का जिवें आपां अभ्यास कर रहे ने लगातार, जदों आपां सहज चले गए करद्या करद्या, जदों अंदरों अनहद शब्द प्रगट हो गया, उत्थे सुरत जोड़ देनी है, शब्द के नाल ध्यान जोड़ लेना, सुरती सुरत रलाई है एत तन घर तुलहा लंघी है जेत, शब्द नाल ध्यान जोड़ोगे शरीर भुल जाओगे, मन अगे प्रकाश चला जाएगा। कितने का सुपने जाने सानू पता नहीं लगता, कदों नींद आई, कदों खुल गई, कदे सुपना चल पाया, कितने फिर इस तरह अनुभव होएगा भी उत्थे लगातार साज चल रहे हैं। इस शरीर दे विच घर मैं घर दिखाए दे, सो सतगुर पुरख सुजान, पंच शब्द तुनकार तुन तह बाजै शब्द निशान। ये अवस्था दे विच अस चले जावांगे, घर दे विच एक घर देखिया जिथे पंच शब्द तुनकार तुना चल रही सी, उत्थे ए शरीर नहीं मन रूपी शरीर जांदा है। मन उहदे विच जाके फिर किवें समा जांदा है, ज्यों जल मैं जल आए खटाना त्यों ज्योति संग ज्योत समाना, जो समान। हुण कबीर साहब जी का मन अभेद होया होया सीगा, सच विच वो इस तरह सच की गल करते, नाम की गल करते, उन्होंने बंदगी करके मन के तत्तां नूं सच दे विच तर मिला ही दिता सी। मन नूं तां ज्यौंदिया जी उन्होंने दसवें घर तो उपर उठा के सच विच लै ही गए सी, उन्हों का अभ्यास इन्ना हो गया सी। आ जिहड़े शरीरक तत्त ने
ਇਹ ਵੀ ਸੱਚ ਨੂੰ ਦੇਖ ਦੇਖ ਕੇ ਸਾਹਮਣੇ ਗੁਰਮੁਖ ਦ੍ਰਿਸ਼ਟੀ ਦੁਆਰਾ ਹੀ ਸੇਵਾ ਕਰਦੇ ਆ। ਸਾਹਮਣੇ ਆ ਸੱਚ ਹੈ ਸਾਰਾ, ਇੱਥੇ ਖਾਲੀ ਵਿੱਚ ਆਪਾਂ ਨੂੰ ਆਕਾਰ ਦਿਖਦਾ, ਉਹ ਸਮਦ੍ਰਿਸ਼ਟ ਰਹਿੰਦੇ ਨੇ, ਆਕਾਰ ਦੇ ਨਾਲ ਨਿਰਾਕਾਰ ਨੂੰ ਦੇਖੀ ਜਾਂਦੇ ਆ। ਕਰਮ ਕਰਦਿਆਂ ਵੀ ਜਦੋਂ ਕਰਮ ਤੋਂ ਵਿਹਲੇ ਹੋ ਗਏ ਇੱਕ ਚਿੱਤ ਹੋ ਜਾਂਦੇ, ਫਿਰ ਇੱਥੇ ਦਿਖਦਾ ਆ ਸਾਹਮਣੇ। ਉਹਨਾਂ ਦਾ ਆ ਦੁਨਿਆਵੀ ਸਰੀਰ ਵੀ ਜਿਹੜਾ ਅਭੇਦ ਹੋ ਜਾਂਦਾ ਸੀ, ਇੱਥੇ ਸਮਾ ਜਾਂਦਾ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਮਿਲਾ ਦਿੰਦੇ ਸੀ, ਆਪ ਦੇ ਤੱਤਾਂ 'ਚ ਤਾਤਰ ਲਾ ਦਿੰਦੇ ਸੀ। ਕਬੀਰ ਸਾਹਿਬ ਦੀ ਭਗਤੀ ਬਹੁਤ ਜ਼ਿਆਦਾ ਸੀ। ਹੁਣ ਜਦੋਂ ਸੱਚ ਦੀ ਗੱਲ ਕਰਦੇ, ਹਿੰਦੂ ਮੁਸਲਮਾਨ ਮੰਦਰ ਮਸਜਿਦ ਸਾਰਿਆਂ ਦਾ ਖੰਡਨ ਕਰ ਦਿੰਦੇ ਵੀ ਇਹ ਕੋਈ ਅਵਸਥਾ ਨਹੀਂ ਹੈ, ਤੁਸੀਂ ਕਮਲੇ। ਉਹ ਆਪਦੇ ਆਪ ਨੂੰ ਕਹਿੰਦੇ ਉਸ ਸੱਚ ਦੇ ਸਨਮੁਖ ਹੋ ਕੇ ਉਹਦੇ ਬਚਨ ਕਰਦੇ, ਵੇਦਾਂ ਸ਼ਾਸਤਰਾਂ ਸਭ ਉਹ ਕਹਿੰਦੇ ਜੇ ਤੁਸੀਂ ਨਾਮ ਦੇ ਵਿੱਚ ਨਹੀਂ, ਖੰਡਨ ਕਰ ਦਿੰਦੇ। ਹੁਣ ਜਦੋਂ ਉਹਨਾਂ ਦੀ ਸੋਭਾ ਹੋਣ ਲੱਗ ਗਈ, ਇਲਾਕਿਆਂ ਵਿੱਚ ਸੰਗਤ ਆਉਣ ਲੱਗ ਗਈ, ਅਤੇ ਜੋ ਮੌਜੂਦਾ ਰਹਿਬਰ ਸੀ ਕਾਲ ਦੇ ਅਨਾੜੀ ਅਸੰਤ ਸੀ, ਉਹਨਾਂ ਸਜ਼ਾ ਦਿੱਤੀ, ਉਹਨਾਂ ਇੱਕ ਨਹੀਂ ਦੋ ਨਹੀਂ ਕਈ ਵਾਰ ਦਿੱਤੀ। ਹੁਣ ਉਹਨਾਂ ਦਾ ਸੱਚ ਇੰਨਾ ਦ੍ਰਿੜ ਸੀਗਾ, ਰਾਜੇ ਨਾਲ ਮਿਲ ਕੇ ਉਹਨਾਂ ਨੂੰ ਲੈ ਗਏ। ਇੱਕ ਵਾਰ ਤਾਂ ਕਬੀਰ ਸਾਹਿਬ ਨੂੰ ਜੰਜੀਰਾਂ ਦੇ ਵਿੱਚ ਫੜ ਲਿਆ, ਬੰਨ ਦਿੱਤਾ, ਕਹਿੰਦੇ ਇਹਨੂੰ ਪਾਣੀ ਸੱਟਣਾ, ਨਦੀ ਸੱਟਣਾ, ਡੁੱਬ ਕੇ ਮਰ ਜਾਊਗਾ। ਵੈਸੇ ਦੁਨਿਆਵੀ ਤੌਰ ਜਾਤ ਦੇ ਮੁਸਲਮਾਨ ਸੀ, ਪਰ ਸ਼ਬਦ ਰਾਮ ਦਾ ਜਪਿਆ। ਹੁਣ ਜਦੋਂ ਜੰਜੀਰੀਆਂ ਦੇ ਵਿੱਚ ਫੜ ਕੇ ਬੰਨ ਕੇ ਨਦੀ ਦੇ ਵਿੱਚ ਸੱਟ ਦਿੱਤਾ, ਉਹਨਾਂ ਦਾ ਅਭਿਆਸ ਬਹੁਤ ਜ਼ਿਆਦਾ ਸੀ, ਉਹ ਸੱਚ ਦੀ ਆਰਾਧਨਾ। ਖਲਦੇ ਤਾਂ ਖੇਲ ਸਭ ਆਪਣੇ ਆਪ ਮਾਲਕ ਹੀ ਨੇ, ਉਹਨਾਂ ਦਾ ਧਿਆਨ ਸੱਚ ਵਿੱਚ ਸੀ। ਹੁਣ ਜੰਜੀਰਾਂ ਨੇ ਸਰੀਰ ਨੂੰ ਕੈਦ ਕੀਤਾ, ਪਰ ਜਦੋਂ ਸਰੀਰ ਹੀ ਸੱਚ ਵਿੱਚ ਅੱਗੇ ਬਿਲਕੁਲ ਗੁਪਤ ਹੋ ਗਿਆ, ਭੇਦ ਹੋ ਗਿਆ, ਜੰਜੀਰਾਂ ਕਿਹਨੂੰ ਫੜਨਗੀਆਂ। ਗੰਗਾ ਨਦੀ ਵਿੱਚ ਸੱਟਿਆ, ਉਹਨਾਂ ਦਾ ਸੂਖਮ ਅਤੇ ਦ੍ਰਿਸ਼ਟਮਾਨ ਸਰੀਰ ਸੱਚ ਵਿੱਚ ਸਮਾ ਗਿਆ। ਕਹਿੰਦੇ ਗੰਗਾ ਕੀ ਲਹਿਰ ਮੇਰੀ ਟੂਟੀ, ਜੰਜੀਰ ਮਿਰਗਸ਼ਾਲਾ ਪਰ ਬੈਠੇ। ਕਬੀਰ ਮਿਰਗਸ਼ਾਲਾ ਦੀ ਘਾਟ ਦੇ ਅੱਗੇ ਜਾ ਕੇ ਬੈਠ ਗਏ। ਸਾਰੇ ਹੈਰਾਨ ਹੋ ਗਏ ਵੀ ਕਬੀਰ ਨੂੰ ਤਾਂ ਜੰਜੀਰੀਆਂ 'ਚ ਬੰਨ ਕੇ ਗੰਗਾ ਸੱਟਿਆ ਸੀ, ਇਹ ਕਿਵੇਂ ਬਾਹਰ ਆ ਗਿਆ। ਸੋਭਾ ਹੋਣ ਲੱਗੀ, ਹੋਰ ਜ਼ਿਆਦਾ ਸੰਗਤ ਨਾਲ ਜੁੜ ਗਈ। ਫਿਰ ਵੀ ਉਹਨਾਂ ਦਾ ਮਨ ਨਹੀਂ ਮੰਨਿਆ, ਮਨ ਪੱਥਰ ਸੀ, ਕੱਟੜ ਸੀ। ਕਹਿੰਦੇ ਇਹਨੂੰ ਅੱਗ ਦੇ ਵਿੱਚ ਸਾੜ ਦਿਓ, ਪਕੜ ਕੇ ਲੈ ਗਏ। ਅਗਨ ਦੇ ਵਿੱਚ ਸਾੜਨ ਦੇ ਲਈ ਯਤਨ ਕੀਤਾ। ਹੁਣ ਜਦੋਂ ਅਗਨ ਦੇ ਵਿੱਚ ਸਾੜਦੇ ਨੇ, ਉਹਨਾਂ ਨੂੰ ਇਹ ਤੱਤਾਂ ਦੇ ਵਿੱਚ ਤੱਤ ਕਿਵੇਂ ਰਲਾਉਂਦੇ ਨੇ, ਇਹ ਖੇਡ ਨਹੀਂ ਸੀ ਪਤਾ ਅਗਿਆਨੀਆਂ ਨੂੰ। ਉਹਨਾਂ ਨੂੰ ਸੀ ਇਹ ਪਤਾ ਇਹ ਨਿਰੰਕਾਰ 'ਚ ਭੇਦ ਹੋ ਚੁੱਕਿਆ। ਕੱਲ੍ਹ ਗੁਰਮੁਖਾਂ ਨੇ ਸ਼ਬਦ ਦੀ ਸਾਂਝ ਪਾਈ ਸੀ, ਇਹ ਨਹੀਂ ਪਤਾ ਉਹਨਾਂ ਨੇ ਕਿਹੜੇ ਸੰਦਰਭ 'ਚ ਪਾਈ ਸੀ। ਆਪੇ ਪਾਵਕ ਆਪੇ ਪਵਨਾ, ਜਾਰੇ ਖਸਮ ਤਾਂ ਰੱਖੇ ਕਵਨਾ। ਉਹ ਨਾਲ ਦੇ ਸਾਥੀ ਕਹਿੰਦੇ ਵੀ ਡਰ ਨਹੀਂ ਲੱਗਦਾ ਤੈਨੂੰ, ਅੱਗ ਵਿੱਚ ਸਾੜ ਦੇਣਗੇ। ਅਤੇ ਮਹਾਰਾਜ ਕਹਿੰਦੇ ਪੌਣ ਵਿੱਚ ਉਹ ਸਮਾਇਆ, ਪਾਣੀ ਵਿੱਚ ਉਹ ਸਮਾਇਆ, ਅਗਨ ਵਿੱਚ ਉਹ ਸਮਾਇਆ, ਅਗਨ ਵਿੱਚ ਹੈ ਨਹੀਂ ਉਹ ਜਿਹੜਾ ਮੈਂ ਸੜ ਜੂੰਗਾ। ਹਾਂ ਜੇ ਉਹਨੇ ਹੀ ਸਾੜਨਾ ਹੋਇਆ ਤਾਂ ਬਿਨਾਂ ਅੱਗ ਤੋਂ ਵੀ ਉਹ ਸਾੜ ਦਿੰਦਾ ਹੈ। ਆਪੇ ਪਾਵਕ, ਪਾਵਕ ਹੋ ਗਈ ਅਗਨ, ਆਪੇ ਪਵਣਾ ਹਵਾ, ਜਾਰੇ ਖਸਮ ਤਾਂ ਰੱਖੇ ਕਵਣਾ, ਫਿਰ ਕੌਣ ਰੱਖੂਗਾ, ਕੋਈ ਗੱਲ ਨਹੀਂ। ਰਾਮ ਜਪਤ ਤਨ ਜਰ ਕੀ ਨਾ ਜਾਏ, ਰਾਮ ਨਾਮ ਚਿੱਤ ਰਿਹਾ ਸਮਾਏ। ਕਹਿੰਦੇ ਮੈਂ ਪ੍ਰਵਾਨ ਹੋ ਚੁੱਕਿਆ, ਅਤੇ ਜੇ ਸਿਮਰਨ ਕਰਦਿਆਂ ਕਰਦਿਆਂ ਤਨ ਸੜ ਵੀ ਜਾਵੇਗਾ ਤਾਂ ਕੋਈ ਪ੍ਰਵਾਹ ਨਹੀਂ। ਕਬੀਰ ਜਿਹੇ ਮਰਨੇ ਤੇ ਜਗਤ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈ ਹੈ ਪੂਰਨ ਪਰਮਾਨੰਦ। ਹੁਣ ਤਾਂ ਸੱਚ ਨਾਲ ਮਿਲਾਪ ਵੀ ਹੈ, ਪਰ ਸੁਬਾਹ ਫਿਰ ਕਸ਼ਟ ਜਿਹਾ ਹੋ ਜਾਂਦਾ, ਦੁਬਾਰੇ ਸਰੀਰ ਵਿੱਚ ਆਉਣਾ ਪੈਂਦਾ, ਫਿਰ ਸਾਰਾ ਦਿਨ ਰੱਖਿਆ ਚੱਕਰ ਬਣਾਓ, ਸਭ 'ਚ ਧਿਆਨ ਰੱਖੋ, ਪੰਜਾਂ ਨਾਲ ਯੁੱਧ ਲੜੋ। ਇਸ ਤੋਂ ਉੱਪਰ ਆਨੰਦ ਕੀ ਹੋਊਗਾ ਵੀ ਆਹ ਰੋਜ਼ ਵਾਲਾ ਖਤਮ ਹੀ ਹੋ ਜਾਣਾ ਦਿਨ ਰਾਤ ਵਾਲਾ। ਬਚਨ ਕਰਦੇ ਰਾਮ ਜਪਤ ਤਨ ਜਰ ਕੀ ਨਾ ਜਾਏ, ਰਾਮ ਨਾਮ ਚਿੱਤ ਰਿਹਾ ਸਮਾਏ। ਫਿਰ ਜਦੋਂ ਇੰਨੇ ਬਚਨ ਕੀਤੇ, ਫਿਰ ਅੱਗੇ ਹੱਸ ਕੇ ਕਹਿੰਦੇ ਕਾਕੋ ਜਰੇ ਕਾਹੇ ਹੋਏ ਹਾਣ, ਨਟ ਵਟ ਖੇਲਾ ਸਾਰੰਗ ਪਾਣ। ਕਹਿੰਦੇ ਇਸ ਤਰ੍ਹਾਂ ਨਹੀਂ ਕੋਈ ਸੜਦਾ ਹੁੰਦਾ, ਇਹ ਤਾਂ ਮੇਰਾ ਅਕਾਲ ਪੁਰਖ ਹੀ ਆ, ਮਾੜੀਆਂ ਮੋਟਾ ਖੇਡਾਂ ਖੁਡਾਂ ਕਰਦਾ ਫਿਰਦਾ। ਕਹਿੰਦਾ ਇਹਨਾਂ ਵਿੱਚ ਵੀ ਉਹ ਆਪ ਹੀ ਕਹਿੰਦਾ
ਇਹਨਾਂ ਨੂੰ ਵਿਚਾਰ ਦਿੱਤਾ ਮੈਨੂੰ ਅੱਗ 'ਚ ਸੜ ਲੈ, ਨਟਵਟ ਖੇਲ ਲੈ ਸਾਰੰਗ ਪਾਣ, ਕਹਿੰਦੇ ਜਿਵੇਂ ਨਾਟਕ ਚੇਟਕ ਕਰੇ ਗੋਬਿੰਦਾ, ਜਿਵੇਂ ਨਾਟਕ ਨਹੀਂ ਖੇਲਦੇ, ਜਦੋਂ ਨਾਟਕ ਖੇਲਦੇ ਨੇ ਤਾਂ ਉਹ ਕੱਪੜੇ ਪਹਿਣ ਕੇ ਕਿਰਦਾਰਾਂ ਵਿੱਚ ਆ ਜਾਂਦੇ ਆ, ਇੱਕ ਵਿਲਨ ਬਣ ਜਾਂਦਾ, ਦੂਜਾ ਐਕਟਰ ਬਣ ਜਾਂਦਾ। ਕਹਿੰਦਾ ਇਹ ਉਹੀ ਕਰਦਾ ਫਿਰਦਾ, ਮੈਂ ਮੇਰਾ ਇਹਨਾਂ ਦਾ ਨਹੀਂ ਕਸੂਰ ਹੈ। ਕਹਿੰਦੇ ਕਾਕੋ ਜਰੈ ਕਾਹੇ ਹੋਏ ਆਣ, ਨਟਵਟ ਖੇਲੈ ਸਾਰੰਗ ਪਾਣ, ਕਹੋ ਕਬੀਰ ਅੱਖਰ ਦੋਏ ਪਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਕਹਿੰਦੇ ਮੈਨੂੰ ਤਾਂ ਸਿਰਫ ਇੰਨਾ ਪਤਾ ਦੋ ਅੱਖਰ ਜਪਣੇ ਆ, ਰਾ ਮ ਰਾ ਮ ਰਾ ਮ, ਸਵਾਸ ਗ੍ਰਾਸ ਰਾਮ ਦਾ ਇਸ ਤਰ੍ਹਾਂ ਹੁੰਦਾ ਜੇ ਆਪਾਂ ਕਰਦੇ ਨਾ ਵਾਹਿਗੁਰੂ ਵਾਹਿਗੁਰੂ। ਕਹਿੰਦੇ ਮੈਨੂੰ ਤਾਂ ਇਹ ਪਤਾ, ਕਹੋ ਕਬੀਰ ਅੱਖਰ ਦੋਏ ਪਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਮੈਂ ਤਾਂ ਸ਼ਬਦ ਅਭਿਆਸ ਕਰਦਾ ਪਿਆ, ਜੇ ਉਹਨੇ ਰੱਖਣਾ ਹੋਊਗਾ ਰੱਖ ਲਊਗਾ, ਤਾਂ ਫਿਰ ਉਹੀ ਰੱਖਿਆ, ਉਹਨਾਂ ਅਗਨ ਦੇ ਵਿੱਚ ਬਿਠਾ ਦਿੱਤਾ, ਫਿਰ ਤੱਤਾਂ ਹੀ ਤੱਤ ਮਿਲਾ ਤੇ, ਫਿਰ ਸੋਭਾ ਹੋਈ ਨਾ, ਪਾਣੀ ਵਿੱਚ ਡੁੱਬਣ ਦਿੱਤਾ ਨਾ ਅਗਨ ਦੇ ਵਿੱਚ ਸੜਨ ਦਿੱਤਾ। ਫਿਰ ਜਿਸ ਤਰ੍ਹਾਂ ਪ੍ਰਹਲਾਦ ਨੂੰ ਪਹਾੜ ਤੋਂ ਧੱਕਾ ਦਿੱਤਾ ਸੀ, ਫਿਰ ਪਹਾੜ ਤੋਂ ਵੀ ਧੱਕਾ ਦਿੱਤਾ, ਨਾ ਪਹਾੜ ਤੋਂ ਡਿੱਗਣ ਦਿੱਤਾ, ਕਿਉਂਕਿ ਤੱਤਾਂ ਹੀ ਤੱਤ ਰਲ ਜਾਂਦੇ ਸੀ। ਫਿਰ ਜਦੋਂ ਸੋਭਾ ਹੋ ਗਈ, ਪ੍ਰਤੱਖ ਹੋ ਗਿਆ ਭਈ ਇਹ ਕਬੀਰ ਨਹੀਂ, ਇਹ ਨਿਰੰਕਾਰ ਦਾ ਸਰੂਪ ਹੈ, ਫਿਰ ਸੰਸਾਰ ਦੇ ਪ੍ਰਗਟ ਹੋ ਗਿਆ। ਪਹਿਲੋਂ ਇੰਨੇ ਦ੍ਰਿੜ ਕੀਤਾ ਹੋਇਆ ਸੀ ਆਪ ਦੇ ਗਿਆਨ ਨੂੰ, ਇੰਨੇ ਵੱਡੇ ਗਿਆਨੀ ਸਿਆਣੇ ਬਣਦੇ ਸੀਗੇ, ਇਹਨਾਂ ਦੇ ਮੁਕਾਬਲੇ ਇਹਨਾਂ ਦੇ ਚਲਾਕੀ ਬਹੁਤ ਸੀ ਆਪਦੀ ਬਾਣੀ ਵਿੱਚ ਕਹਿੰਦੇ, ਸਾਡੇ ਵਰਗਾ ਚਲਾਕ ਹੈ ਨਹੀਂ ਸੀ ਕੋਈ, ਸਾਡੀ ਚਲਾਕੀ ਸਾਡਾ ਗਿਆਨ ਸਾਡੀ ਦ੍ਰਿੜਤਾ ਸਾਡੇ ਸਵਾਲ ਹੀ ਸਾਡੇ ਲਈ ਰੁਕਾਵਟ ਬਣੇ ਸੀ। ਬੁਢੇਪੇ ਦੇ ਵਿੱਚ ਜਾ ਕੇ ਮਿਲਾਪ ਹੋਇਆ, ਪਰ ਫਿਰ ਜਦੋਂ ਮਿਲਾਪ ਹੋਣ ਤੋਂ ਬਾਅਦ ਫਿਰ ਮਾਲਕ ਦੇ ਅੱਗੇ ਅਰਜੋਈਆਂ ਕਰਨ ਲੱਗੇ ਕਿ ਹੋਮੇ ਦੇ ਵਿੱਚ ਹੀ ਸਮਾਂ ਲੰਘਾਤਾ, ਫਿਰ 118 ਸਾਲ ਦੀ ਉਮਰ ਭੋਗ ਗਈ, ਪ੍ਰਚਾਰ ਕੀਤਾ। ਇਹਨਾਂ ਦਾ ਬੁਢੇਪਾ, ਗੁਰੂ ਨਾਨਕ ਸਾਹਿਬ ਦਾ ਬਚਪਨ, ਫਿਰ ਮਿਲਾਪ ਹੋਇਆ। ਮਿਲਾਪ ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਫਿਰ ਉਹਨਾਂ ਨੇ ਕਿਹਾ ਵੀ ਜੋ ਭਗਤਾਂ ਦਾ ਬੀੜਾ ਸੀਗਾ, ਜੋ ਭਗਤਾਂ ਦਾ ਸੱਚ ਨਾਮ ਦਾ ਪ੍ਰਚਾਰ ਸੀਗਾ, ਉਹਨੂੰ ਸਾਂਭਣ ਦੇ ਲਈ ਆਪ ਅਕਾਲੀ ਜੋਤ ਸਰੂਪ ਸਤਿਗੁਰ ਪ੍ਰਗਟ ਹੋ ਚੁੱਕੇ ਨੇ। ਗੁਰੂ ਨਾਨਕ ਆਪ ਗੁਰੂ ਨਾਨਕ ਦੇ ਪ੍ਰਗਟ ਹੋ ਚੁੱਕੇ ਆ। ਪ੍ਰਥਮੈ ਨਾਨਕ ਚੰਦ ਜਗਤ ਭਇਓ, ਆਨੰਦ ਤਾਰ ਮਨੁੱਖ ਜਨ ਕੀਓ ਪ੍ਰਗਾਸ਼। ਉਹ ਆਪ ਪ੍ਰਗਟ ਹੋ ਚੁੱਕੇ ਆ, ਕਿਉਂਕਿ ਭਗਤਾਂ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਸਿਮਰਨ ਅਭਿਆਸ ਕਰਵਾਇਆ, ਪਰ ਸੰਸਾਰ ਨੇ ਉਹਨਾਂ ਨੂੰ ਤਸ਼ੱਦਤ ਕੀਤੀ, ਸੰਸਾਰ ਨੇ ਉਹਨਾਂ ਨੂੰ ਸਜਾਵਾਂ ਦਿੱਤੀਆਂ, ਉਹਨਾਂ ਦੀ ਗੱਲ ਨੂੰ ਅੱਗੇ ਨਹੀਂ ਆਉਣ ਦਿੱਤਾ, ਕਿਉਂਕਿ ਭਗਤ ਜਿਹੜੇ ਸੀ ਉਹ ਮੱਧ ਵਰਗੀ ਪਰਿਵਾਰਾਂ ਦੇ ਵਿੱਚ ਉੱਠੇ ਸੀ। ਫਿਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਭਗਤਾਂ ਨੇ ਆਉਣ ਤੋਂ ਪਹਿਲਾਂ ਉਸ ਤੋਂ ਬਹੁਤ ਜ਼ਿਆਦਾ ਪ੍ਰਚਾਰ ਕਰ ਦਿੱਤਾ ਸੀ, ਕਾਫੀ ਸੰਗਤ ਹੋ ਗਈ ਸੀ ਜੋ ਸ਼ਬਦ ਨਾਮ ਸੱਚ ਦੀ ਕਹਾਣੀ ਸੁਣਦੀ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਜਦੋਂ ਆ ਕੇ ਇਹ ਪਿੱਛੋਂ ਧੁਰੋਂ, ਜਿਨ ਕੋ ਸਤਿਗੁਰ ਥਾਪਿਆ ਤਿੰਨਾਂ ਮੇਟ ਨਾ ਸਕਿਆ, ਕੋਈ ਉਹਨਾਂ ਅੰਤਰ ਨਾਮ ਨਿਧਾਣੇ, ਉਹ ਨਾਮੋ ਪ੍ਰਗਟ ਹੋਏ। ਆਪਣਾ ਜਿਸ ਤਰ੍ਹਾਂ ਮਨ ਤ੍ਰੈਗੁਣ ਦਾ ਬਣਿਆ ਹੁੰਦਾ, ਆਪਣੇ ਮਨ ਦੇ ਉੱਪਰ ਤ੍ਰੈਗੁਣ ਦਾ ਕੱਪੜਾ ਹੈ, ਜੋ ਸਤਿਗੁਰ ਆਉਂਦੇ ਨੇ ਇਹਨਾਂ ਦੇ ਮਨ ਨੂੰ ਸਿੱਧਾ ਨਾਮ 'ਚ ਪ੍ਰਗਟ ਕੀਤਾ ਜਾਂਦਾ, ਉਹ ਮਨ ਨਾਮ 'ਚ ਪ੍ਰਗਟ ਹੋਇਆ ਹੁੰਦਾ। ਇਸ ਕਰਕੇ ਧੁਰੋਂ ਸ਼ਕਤੀ ਪ੍ਰਾਪਤ, ਉਹਨਾਂ ਕੋਲ ਪਾਵਰ ਫਿਰ ਬਹੁਤ ਜ਼ਿਆਦਾ ਸੀ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਹ ਦੇ, ਸੱਚ ਤੇ ਨਾਮ ਦੀ ਨਿਉਂ ਦੇ ਕੇ ਮਹਿਲ ਖੜੇ ਕਰਤੇ, ਜਿੰਦੀ ਆਪਾਂ ਮਹਿਲਾਂ ਦੀਆਂ ਅੱਜ ਰਿਜਕ ਖਾ ਰਹੇ ਹਾਂ, ਆਪਾਂ ਉਹਨਾਂ ਦੇ ਗਿਆਨ ਦੇ ਭੰਡਾਰੇ ਖਾ ਰਹੇ ਹਾਂ। ਯੁੱਗ ਯੁੱਗ ਪ੍ਰਗਟ ਯੁੱਗ ਪੁਰਸ਼, ਕਲ ਯੁੱਗ ਦੇ ਅਵਤਾਰੀ ਪੁਰਖ ਹੋਏ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ। ਸੋ ਇਸ ਤਰ੍ਹਾਂ ਆਪਾਂ ਵੀ ਉਸ ਅਵਸਥਾ ਦੇ ਵਿੱਚ ਚਲੇ ਜਾਈਏ ਕਿ ਜੋ ਮਰਜ਼ੀ ਵਿਚਾਰ ਆਵੇ, ਜਿਸ ਤਰ੍ਹਾਂ ਮਰਜ਼ੀ ਸਾਡਾ ਜੀਵਨ ਹੋ ਜਾਵੇ, ਅਸੀਂ ਸੱਚ ਦੇ ਵਿੱਚ ਅਭੇਦ ਹੋਏ ਰਹੀਏ। ਸਾਹਮਣੇ ਸਾਡੇ ਸੱਚ ਹੈ, ਇਹਨਾਂ ਦੀ ਆਵਾਜ਼ ਸਾਰੇ ਬ੍ਰਹਿਮੰਡ ਦੇ ਵਿੱਚ ਗੂੰਜ ਰਹੀ ਹੈ, ਸਾਰੇ ਪਾਸੇ ਚੱਲ ਰਹੀ ਹੈ, ਅਸੀਂ ਇਸ ਆਵਾਜ਼ ਨੂੰ ਸੁਣ ਸੁਣ ਕੇ ਨਾਮ ਦਾ ਰੂਪ ਹੋ ਜਾਈਏ। ਉਹ ਉਦੋਂ ਹੋਏਗਾ ਜਦੋਂ ਅਸੀਂ ਮਿਹਨਤ ਕਰਕੇ ਆਪਦੇ ਅੰਦਰੋਂ ਅਨਹਦ ਨੂੰ ਪ੍ਰਗਟ ਕਰਾਂਗੇ। ਸੋ ਆਓ ਫਿਰ।